आई हुई कलीसिया नूं जैमसी दी। मेरा नाम राखी इत्थों दी मरैण वाली। मेरे जीवन की गवाही है मैनू बहुत सारे रोग ही, गैठिया भी बहुत सारा ही, शुगर भी मैनू बहुत सारी ही, होर भी रोग मैनू बहुत सारे ही। इत्थों तक ही मैं अपना आप कुछ नहीं हाँ कर सकती। हुण प्रभु की कृपा वा दासां दे रजीए हुण मैं सारा काम घर दा भी करदी हाँ, बाहर दा भी करदी हाँ। मैनू भैन भाई वो शुगर भी बहुत सारी ही, डॉक्टर हैरान हो गया ही शुगर वेख के। हुण मैं 2-3 महीने हो गए गोली भी नहीं खाती शुगर की। जदों मैं टैसट करावा नॉर्मल होंगी, जदों मैं टैसट करावा नॉर्मल होंगी आ। 2 महीने हो गए उन्हें 3 गोली नहीं कोई भी खाती शुगर की, बिल्कुल ठीक आ रब दे दासां दे। हालेलुया हालेलुया हालेलुया। सारे भैन भाई जैमसी रब दासा नूं जैमसी नाम मेरा कोमल पिंड साढ़े वाले बल। भैन भाई गवाही मेरे जीवन की है कि मेरे पेके पिंड की गवाही है कि मेरे पेके पिंड जिहड़े मेरी भरजाई नूं 3 साल हो गए सी। मैं साडे मेरे मम्मी डैडी नाल बोलदी नहीं सी, घर दे विच किसी नाल नहीं सी बोलदी। तो मतलब अभी बहुत परेशान हाँ, मेरी सिस्टर का हुण विआह वा तो असीं बड़े परेशान हाँ। जदों भी मेरी मम्मी उन्होंने आखण जांदी सी तो वह आउंदी सी, मेरा ब्रदर कल्ला ही आउंदा सी। तो मैं बड़े ही परेशान, जदों संत कहिंदे भी जिहड़े तुहाडे रिश्तेदार भी जिद्दां तुहाडे नहीं, जिद्दां मैं तुसीं अपने रिश्तेदारां नूं छूओ जिन्हां तों तुसीं परेशान जे। मैं अपनी भरजाई तों बहुत परेशान, सारा परिवार ही बड़े परेशान आ। तो मैं उन्होंने छूँदी रही, तो जरा वे संतों को मैं गुप्त प्रार्थना कराती रही। तो भैन भाई वो बड़ी बार कहे बड़े मतलब उन्होंने मतलब जो ठाका लाया उदों भी कहा, जो भी उन्होंने कहना नहीं आना। तो कल आप सारी चिट्ठी लेके गए, तो कल मैं तो भैन कुलदीप ने मैं रो रो के परसों अही मैं प्रार्थना की। मैं प्रभु ये पत्थर दिल में मोह तू ही कर सकता, प्रभु सारे इंसान को अनहोना जरा तुम कर सकते जे। तो प्रभु ने सचमुच वो वड्डा बंधन कल तोड़िया। मैं प्रभु का प्रभु के दासों का बहुत धन्यवाद करती हाँ। कल फिर पवित्र आत्मा ने हुण विखाए ना मेरे अखां दे अगे आ, जिंदगी जो होना भी मैनूं पता वा। जिहड़े ते सीरियस होके बैठे आ उहनां ते आशीष लैके उठना, ते जिहड़े ऐ कोई ऐ नूं पासा मार दो कै नूं समझ लो भी उहनां दा कोई फायदा नहीं आ। मेरे जीजो जे तुसी पूरे तनो मनो बैठोगे ना तो तुसी ब्लेस जे जिन्हें लोग सुनते हैं। मेहनत करनी है नहीं, कला चर्च अटेंड कर लिया तो बाइबल नहीं पढ़नी, रोजे नहीं रखने, कोई काम नहीं करना, कल चर्च आना तो नहीं कुछ होना। चर्च आने तो बाद तुहानू अपनी मेहनत करनी पैनी आ। हाँ जी हाँ जी। वो कहती जिदा मैं वीर का विह हो तो मैं अपने पेके चल जाना, मैं आना नहीं, मैं विह तो नहीं पढ़ना, मैं विह तो नहीं। यही गल कही जी कोई मैं विह तो नहीं पढ़ना। तो मेरे वीर कहते तू जाना नहीं, चल जी मैं विह तो नहीं पढ़ना। मैं क्या अच्छा, मैं क्या कोई नहीं, प्रभु जरा ना प्रभु सब कुछ मेरा परमेश्वर सब कुछ कर सकता। मैं प्रभु से मैं तो पूरा विश्वास के प्रभु तुम इस बंधन तोड़ोगे। वो परमेश्वर ने कल बंधन बहुत व्डा भैन भाई हुई बहुत ज्यादा परेशान हाँ, मैं खुद बहुत ज्यादा परेशान हाँ। प्रभु ने व्डे बंधन तोड़िया। मैं प्रभु का बहुत धन्यवाद करती हूँ, प्रभु के दासों का बहुत धन्यवाद करती हूँ कि जेडे सू दसते हैं, तो जिन्हें देर जीए असी ये जड़े काम करते हैं, वचन पढ़ते हैं, जिस तरह सानू तरीके दसते असं करते हैं। तो भैन भाई सचमुच जिस तरह दास बोलते दासा के कहे अनुसार चलो, तो इस जगह से टिके रहो बस इक्के थान। मैं प्रभु का बहुत धन्यवाद कर भैन भाई साढ़े घर के बहुत मैं अपनी गवाही दसन लगी कि बहुत ज्यादा गरीबी से, बहुत ज्यादा गरीबी हद तो वह गरीबी से। असं मतलब यही भी काम नहीं करते, कमाई नहीं करते। साढ़े घर में मेरे मेरे ब्रदर मेरे जीवन साथी मेरा घरवाला मेरी सास माँ सारे जने कमाई करते हैं, पर भैन भाई कमाई जी कोई बरकत नहीं सी हैगी कोई भी, बस कोई पैसा नहीं साढ़े को 10 रुपये तक टिकते नहीं होंगे। जिदों का संतों ने सानू सिखाया भी तुसी प्रभु के घर में बीजो, इस तरह भैन भाई मैं करती। मैं मतलब अपने आप फील नहीं करती कि मैं प्रभु के घर में बीजती हूँ। मैं बहुत सदा अपने जिदा हाथ से सरों नहीं जमाई, मैं जितों ही ना ना प्रभु के घर बीजा मैंने उदों ही पता लग जाना भी तू कोमरों तेरा परमेश्वर के घर में तू बीजा नहीं, तो तेरा पैसा जरा गलत थान पर लग रहा। मैंने अपने आप महसूस हो जाता, मैं मतलब बड़ी परेशान मतलब मेरे मन हों। भैन भाई जिन्या भी भैन वा
ਉਨੀਆਂ ਹੀ ਭੈਣਾਂ ਜਿਹੜੀਆਂ ਵਾ ਪਰਮੇਸ਼ਰ ਦੇ ਘਰ ਦੇ ਵਿੱਚ ਵਿਸ਼ਵਾਸ ਦੇ ਨਾਲ ਭੈਣ ਮੇਰੀਓ ਭੈਣੋ ਬੀਜ ਕੇ ਵੇਖੋ ਪਰਮੇਸ਼ਰ ਘੱਟ ਨਹੀਂ ਜੇ ਰਹਿਣ ਜਿੰਨਾ ਪਰਮੇਸ਼ਰ ਗਰੀਬੀ ਤੋਂ ਯਾਦ ਕਰਦਾ ਜਿੰਨੀਆਂ ਵੀ ਭੈਣਾਂ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਘਰ ਦੇ ਵਿੱਚ ਪਰੇਸ਼ਾਨ ਆ ਜਾਂ ਕਮਾਈ ਦੀ ਬਰਕਤ ਨਹੀਂ ਆਸ਼ ਨਹੀਂ ਗਰੀਬੀ ਆ ਗਰੀਬੀ ਦੇ ਬੰਧਨ ਦੇਣ ਦੇ ਨਾਲ ਤੁਰਦੇ ਆ ਕੋਈ ਆਸ਼ ਹੁੰਦੀ ਆ ਕੋਈ ਬਰਕਤ ਸਾਨੂੰ ਦੇਣ ਦੇ ਨਾਲ ਮਿਲਦੀ ਆ ਮੈਂ ਬਹੁਤ ਸਾਰਾ ਵਿਸ਼ਵਾਸ ਕਰਦੀ ਪ੍ਰਭੂ ਨਾਲ ਕਿ ਬੀਜਣ ਦੇ ਨਾਲ ਮੈਨੂੰ ਬਹੁਤ ਸਾਰੀਆਂ ਮੇਰੀ ਗਰੀਬੀ ਦਾ ਬੰਧਨ ਜਿਹੜਾ ਟੁੱਟਾ ਵਾ ਹੁਣ ਭਾਵੇਂ ਅਸੀਂ ਕੰਮ ਨਾ ਵੀ ਕਰੀਏ ਪਰਮੇਸ਼ਰ ਤਾਂ ਵੀ ਸਾਨੂੰ ਕੋਈ ਨਾ ਕੋਈ ਨਵਾਂ ਪਲਾਨ ਦਿੰਦੇ ਮੈਂ ਬਹੁਤ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਅਤੇ ਭੈਣ ਭਾਈਓ ਮੈਂ ਸਿਰਫ ਮੈਂ ਦੋ ਘਰਾਂ ਦਾ ਕੰਮ ਕਰਦੀ ਹਾਂ ਪਰਮੇਸ਼ਰ ਮੇਰਾ 2000 ਦਾ ਕੰਮ ਹੈ ਮੇਰਾ 4000 ਵਰਗੀ ਬਰਕਤ ਹੈ ਪਰਮੇਸ਼ਰ ਨੇ ਇੰਨੀ ਆਸ਼ੀਸ਼ ਦਿੱਤੀ ਹੈ ਮੈਂ ਬਹੁਤ ਧੰਨਵਾਦ ਕਰਦੀ ਹਾਂ ਪ੍ਰਭੂ ਦਾ ਕਿ ਮੇਰਾ ਇੱਕ ਪੈਸਾ ਜਿਹੜਾ 1 ਰੁਪਈਆ ਨੱਕ ਕਦੀ ਦਵਾਈ 'ਤੇ ਨਹੀਂ ਗਿਆ ਮੇਰੇ ਅੱਡੇ ਅੱਗੇ ਮੇਰੇ ਬੇਟੀਆਂ ਵੀ ਆਉਂਦੀਆਂ ਮੰਮੀ ਸਾਨੂੰ ਪ੍ਰਭੂ ਨੇ ਕਿੰਨਾ ਬਲੈਸ ਕੀਤਾ ਮੈਂ ਪਰਮੇਸ਼ਰ ਦਾ ਹੀ ਬਹੁਤ ਧੰਨਵਾਦ ਕਰਦੀ ਕਿ ਪਰਮੇਸ਼ਰ ਨੇ ਸਾਨੂੰ ਤੰਦਰੁਸਤੀ ਦਿੱਤੀ ਸਾਨੂੰ ਪ੍ਰਭੂ ਨੇ ਬਲੈਸ ਕੀਤਾ ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੀ ਸਾਡੇ ਬੱਚੇ ਵੀ ਹੈਰਾਨ ਹੁੰਦੇ ਆ ਅਸੀਂ ਘਰ ਵਿੱਚ ਬੈਠ ਕੇ ਬੜਾ ਪ੍ਰਭੂ ਦਾ ਧੰਨਵਾਦ ਕਰਕੇ ਪ੍ਰਭੂ ਨੇ ਸਾਨੂੰ ਬਹੁਤ ਜ਼ਿਆਦਾ ਬਲੈਸ ਕੀਤਾ ਕਿ ਬਹੁਤ ਸਾਰੀ ਗਰੀਬੀ ਦਾ ਬੰਦੇ ਅਸੀਂ 10 ਰੁਪਈਆਂ ਨੂੰ ਦੱਸ ਦਿੰਦੇ ਹਾਂ ਅਤੇ ਪ੍ਰਭੂ ਨੇ ਸਾਡੇ ਘਰ ਦੇ ਵਿੱਚ ਭੈਣ ਭਾਈ ਕੋਈ ਚੀਜ਼ ਨਹੀਂ ਇੱਕ ਫਰਿੱਜ ਤੱਕ ਸਾਡੇ ਘਰ 'ਚ ਨਹੀਂ ਹੈਗੀ ਜਦੋਂ ਵੱਡੇ ਸੰਤ ਜਾਂਦੇ ਹੁੰਦੇ ਵੱਡੇ ਸੰਤ ਜੀ ਤੱਤਾ ਪਾਣੀ ਸੰਤ ਸਾਡੇ ਘਰੋਂ ਪੀਂਦੇ ਹੁੰਦੇ ਅਸੀਂ ਕਿਸੇ ਘਰੋਂ ਬਰਫ਼ ਲੈ ਜਾਣੇ ਤਾਂ ਸਾਨੂੰ ਬਰਫ਼ ਤੋਂ ਵੀ ਲੋਕ ਮੋੜ ਦਿੰਦੇ ਹੁੰਦੇ ਅਤੇ ਸੰਤਾਂ ਨੇ ਇਹੋ ਹੀ ਗੱਲ ਕਹਿਣਾ ਕੋਮਲ ਤੂੰ ਬਸ ਹੌਸਲਾ ਕਰ ਅਤੇ ਪ੍ਰਭੂ ਨੇ ਤੈਨੂੰ ਸਭ ਕੁਝ ਦੇਣਾ ਸੱਚ ਮੁੱਝ ਜਿੱਦਾਂ ਹੀ ਦਾਸ ਬੋਲਦੇ ਉੱਦਾਂ ਉੱਦਾਂ ਹੀ ਅੱਜ ਸਾਡੇ ਘਰ ਬਰਕਤਾਂ ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਪ੍ਰਭੂ ਦੇ ਦਾਸਾਂ ਦਾ ਵੀ ਕਿ ਜਿੰਨਾ ਤੋਂ ਅਸੀਂ ਸਿੱਖਿਆ ਵਾ ਅਤੇ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਸਿਖਾਇਆ ਅਤੇ ਅੱਜ ਤੱਕ ਉਸ ਉਹਨਾਂ ਪੈਰਾਂ 'ਤੇ ਖੜ੍ਹੇ ਹਾਂ ਅਤੇ ਅਸੀਂ ਇੱਥੇ ਹੀ ਚੱਲਦੇ ਰਹੇ ਸਾਨੂੰ ਬੜਿਆਂ ਲੋਕਾਂ ਨੇ ਖੇਡਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਅਸੀਂ ਨਹੀਂ ਅਸੀਂ ਆਖਿਆ ਅਸੀਂ ਜਿੱਥੇ ਜਾਂਦੇ ਇੱਥੇ ਜਾਣਾ ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੀ ਪ੍ਰਭੂ ਦੇ ਦਾਸਾਂ ਦਾ ਵੀ ਸਾਰੇ ਭੈਣ ਭਾਈਆਂ ਨੂੰ ਜੈ ਸ੍ਰੀ ਇਹੋ ਮੇਰਾ ਜੀਵਨ ਦੀ ਗਵਾਹੀ ਆ ਹਾਲੇਲੂਇਆ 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 ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ ਔਰ ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ ਮੇਰੀ ਇਹ ਗਵਾਹੀ ਹੈ ਕਿ ਜਿਸ ਤਰ੍ਹਾਂ ਭੈਣ ਕੋਮਲ ਗਵਾਹੀ ਦੇਣ ਡੀ ਸੀ ਕਿ ਪਰਮੇਸ਼ਵਰ ਵੇਖੋ ਹਰ ਇੱਕ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਜ਼ਰੂਰ ਕਰਦਾ ਵਾ ਇਹ ਵੇਖੋ ਕਿ ਇੱਕ ਪਰਮੇਸ਼ਵਰ ਨੇ ਕੀ ਆ ਸਮਾਂ ਠਹਿਰਾਇਆ ਵਾ ਇਹ ਕਿ ਤੁਸੀਂ ਕਾਲੇ ਬੜੇ ਪੈਂਦੇ ਹੀ ਹੋ ਜਦੋਂ ਵੇਖੋ ਕਿ ਸਮਾਂ ਵਾ ਨਾ ਹਰ ਇੱਕ ਚੀਜ਼ ਤੁਹਾਨੂੰ ਸਮੇਂ ਦੇ ਹਿਸਾਬ ਨਾਲ ਹੀ ਮਿਲਣੀ ਆ ਇੱਕ ਸਮਾਂ ਵਾ ਬਾਕੀ ਇਹ ਕਿ ਧੀਰਜ ਦੀ ਜ਼ਰੂਰ ਉਡੀਕ ਕਰੋ ਪਰਮੇਸ਼ਵਰ ਨੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਇਸੇ ਤਰ੍ਹਾਂ ਕੰਮ ਕੀਤਾ ਵਾ ਔਰ ਜਿਹੜੀ ਸਾਡੀ ਫਰਿੱਜ ਵੀ ਬਹੁਤ ਜ਼ਿਆਦਾ ਟੁੱਟ ਗਈ ਸੀ ਪਰਮੇਸ਼ਵਰ ਨੇ ਸਾਨੂੰ ਵੀ ਫਰਿੱਜ ਦੇ ਨਾਲ ਇੱਕ ਬਲੈਸ ਕੀਤਾ ਵਾ ਔਰ ਇੱਕ ਜਨਰੇਟਰ ਦੇ ਨਾਲ ਬਲੈਸ ਕੀਤਾ ਵਾ ਜਿਹੜੀ ਫਰਿੱਜ ਦਿੱਤੀ ਪਰਮੇਸ਼ਵਰ ਨੇ ਮੈਂ ਸੋਚ ਵੀ ਨਹੀਂ ਸਕਦੀ ਕਿ ਸਾਡੇ ਘਰ ਦੇ ਵਿੱਚ ਵੀ ਉਹ ਫਰਿੱਜ ਹੋ ਸਕਦੀ ਆ ਕਿਉਂਕਿ ਉਹ ਜਿਹੜੀ ਫਰਿੱਜ ਵਾ ਉਹ ਮੈਨੂੰ ਨਹੀਂ ਕਿ ਅਮੀਰ ਲੋਕ ਹੀ ਲੈ ਸਕਦੇ ਆ ਕਿ ਪਰਮੇਸ਼ਵਰ ਨੇ ਵੇਖੋ ਅਸੀਂ ਹੈ ਇੱਕ ਅਮੀਰ ਨਹੀਂ ਆ ਪਰਮੇਸ਼ਵਰ ਦੇ ਵਿੱਚ ਜਿੰਨੇ ਬੱਚੇ ਸਾਰੇ ਅਮੀਰ ਵਾ ਬਾਕੀ ਵੇਖੋ ਕਿ ਅਸੀਂ ਵੀ ਬਹੁਤ ਜ਼ਿਆਦਾ ਗਰੀਬੀ ਵੇਖੀ ਆ ਇਹ ਨਹੀਂ ਕਿ ਤੁਸੀਂ ਗਰੀਬ ਵਾ ਨਾ ਮੈਂ ਨਹੀਂ ਕਿ ਧੀਰਜ ਦੇ ਨਾਲ ਤੁਸੀਂ ਚੱਲੋਗੇ ਨਾ ਕੱਛੂ ਕੰਮੇ ਵਾਲੀ ਚਾਲ ਚੱਲੋ ਪਰਮੇਸ਼ਵਰ ਤੁਹਾਨੂੰ ਜ਼ਰੂਰ ਹੀ ਰੂੜੀ ਤੋਂ ਚੁੱਕ ਕੇ ਆਕਾਸ਼ ਦੀਆਂ ਜ਼ਰੂਰ ਬੁਲੰਦੀਆਂ ਤੱਕ ਖੜਦਾ ਵਾ ਬਾਕੀ ਇਹ ਕਿ ਜਿਸ ਤਰ੍ਹਾਂ ਮੰਨ ਲਾ ਅਸੀਂ ਤਾਂ ਤੁਹਾਨੂੰ ਦੱਸਦੇ ਹਾਂ ਅਸੀਂ ਤਾਂ ਪ੍ਰੇ ਕਰਦੇ ਹਾਂ ਬਾਕੀ ਤੁਹਾਡੀ ਮਿਹਨਤ ਵੀ ਸਾਡੇ ਨਾਲ ਬਹੁਤ ਜ਼ਿਆਦਾ ਜ਼ਰੂਰਤ ਵਾ ਤੁਹਾਡੀ ਮਿਹਨਤ ਜ਼ਿਆਦਾ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਮਤਲਬ ਦਾਸ ਬੋਲਦੇ ਆ ਨਾ ਤੁਹਾਨੂੰ ਫਾਸਟਿੰਗ ਪ੍ਰਾਰਥਨਾ ਵਚਨ ਇਹ ਜ਼ਰੂਰ ਪੜ੍ਹਿਆ ਕਰੋ ਔਰ ਪਰਮੇਸ਼ਵਰ ਸਾਰੀਆਂ ਦੀ ਜ਼ਿੰਦਗੀਆਂ ਦੇ ਵਿੱਚ ਵੱਡੀਆਂ ਵੱਡੀਆਂ ਗਵਾਹੀਆਂ ਤਿਆਰ ਜ਼ਰੂਰ ਕਰਦੇ ਆ ਬਾਕੀ ਜਿਹੜੀ ਉਹ ਬੀਬੀ ਦੀ ਗਵਾਹੀ ਦੇਣ ਡਈ ਨਾ ਪਰਮੇਸ਼ਵਰ ਨੇ ਵੇਖੋ ਉਹਨੂੰ ਪੋਤਰੇ ਦੇ ਨਾਲ ਬਲੈਸ ਕੀਤਾ ਵਾ ਮੈਂ ਤੇ ਛੋਟੇ ਸੰਤ ਇੱਕ ਦਿਨ ਘਰ ਗਏ ਉਹਨਾਂ ਦੇ ਤੇ ਪ੍ਰੇ ਕਰਨੇ ਕਿ ਪਰਮੇਸ਼ਵਰ ਦੀ ਆਤਮਾ ਨੇ ਬੋਲਿਆ ਕਿ ਉਹਦਾ ਨਾਂ ਜਿਹੜਾ ਕਿ ਨਹੀਂ ਡੇਵਿਡ ਰੱਖਣਾ ਵਾ ਤੇ ਮੈਂ ਸੰਤਾਂ ਨੂੰ ਆਣ ਕੇ ਘਰ ਆ ਗਿਆ ਸੰਤ ਜੀ ਨਾਂ ਤੇ ਬੋਲ ਦਿੱਤਾ ਵਾ ਤੇ ਸ਼ੈਤਾਨ ਮੇਰੇ ਮਨ ਦੇ ਵਿੱਚ ਪਵੇ ਤੁਸੀਂ ਪ੍ਰੋਫੈਸੀ ਤੇ ਜ਼ਰੂਰ ਕਰਦੇ ਹੀ ਹੋ ਆਂਦੇ ਵੱਡੀਆਂ ਵੱਡੀਆਂ ਬੜੀਆਂ ਦਾਵਾ ਨਾ ਕਰਦੇ ਹੀ ਹੋਣੀ ਇਹਨਾਂ ਦੇ ਘਰ ਕੁੜੀ ਹੋ ਤੇ ਮੈਂ ਸੰਤ ਕਹਿੰਦੀ ਇਹ ਬੜਾ ਭੌਂਕਦਾ ਇਹਨੂੰ ਰਹਿਣ ਦੇ ਇਹਨੂੰ ਸਾਈਡ ਤੇ ਫਿਰ ਮੈਂ ਹਰ ਕਿ ਚਲੋ ਪਰਮੇਸ਼ਵਰ ਨੇ ਆਪਣੀਆਂ ਦਾਸਾਂ ਦੇ ਔਰ ਸੰਗਤ ਦੀ ਪ੍ਰੇਅ ਦੇ ਨਾਲ
ਸਾਰਿਆਂ ਨੂੰ ਪਰਮੇਸ਼ਵਰ ਪ੍ਰਾਰਥਨਾ ਦਾ ਉੱਤਰ ਦਿੰਦਾ ਵਾ। ਇਹ ਕੀ ਵੇਖੋ ਇੱਕ ਗੱਲ ਵਾ, ਮੇਰੇ ਹਿਸਾਬ ਨਾਲ ਬੀਬੀ ਭਾਈ ਕਿੰਨੇ ਕਿੰਨੇ ਗੇੜੇ ਆਡੇ ਘਰ ਦੇ ਵਿੱਚ ਆਉਂਦੀ ਹੈ, ਇਸ ਬਜ਼ੁਰਗੀ ਹਾਲਤ ਦੇ ਵਿੱਚ ਕਿਸੇ ਕੋਲ ਤੁਰਿਆ ਨਹੀਂ ਜਾਂਦਾ। ਇੱਕ ਵਾਰ ਉਹਨੇ ਕਹਿੰਦਾ ਮੈਂ ਨਹੀਂ ਜਾਣਾ, ਤਿੰਨ ਤਿੰਨ ਗੇੜੇ ਚਾਰ ਚਾਰ ਗੇੜੇ ਆਉਂਦੀ ਹੁੰਦੀ ਸਾਡੇ ਘਰ ਪ੍ਰੇ ਕਰਨ। ਬਾਕੀ ਉਹ ਕਿ ਉਸ ਭੈਣ ਨੇ ਵੀ ਬੜੀ ਮਿਹਨਤ ਕੀਤੀ ਆ ਤੇ ਮਿਹਨਤ ਦਾ ਫਲ ਉਹਨੂੰ ਜ਼ਰੂਰ ਮਿਲਿਆ ਵਾ। ਮੈਂ ਇਹ ਗੱਲ ਕਹਿੰਦੀ ਕਿ ਜਿਹਨਾਂ ਭੈਣਾਂ ਕੋਲ ਬੱਚੇ ਨਹੀਂ ਆ ਉਹ ਜ਼ਰੂਰ ਮਿਹਨਤ ਕਰਨ, ਫਾਸਟਿੰਗ ਰੱਖਣ, ਪ੍ਰੇ ਕਰਨ ਔਰ ਬਾਈਬਲ ਪੜ੍ਹਨ, ਔਰ ਇੱਕ ਦਿਨ ਉਹਨਾਂ ਦੇ ਜੀਵਨ ਦੇ ਵਿੱਚ ਵੀ ਪਰਮੇਸ਼ਵਰ ਵੱਡੀ ਗਵਾਹੀ ਤਿਆਰ ਕਰੇਗਾ ਔਰ ਬੱਚੇ ਨਾਲ ਬਲੈਸ ਕਰੇਗਾ। ਇਹ ਕਿ ਹਾਰ ਨਹੀਂ ਮੰਨਣੀ ਪਰ ਔਰ ਅੜੇ ਔਰ ਖੜੇ ਰਹੋ ਤੇ ਫਿਰ ਹੀ ਪਰਮੇਸ਼ਵਰ ਸਾਡੀਆਂ ਪ੍ਰਾਰਥਨਾ ਦਾ ਉੱਤਰ ਕੀ ਦਿੰਦਾ ਵਾ। ਔਰ ਮੇਰੇ ਪੇਕਿਆਂ ਪਰਿਵਾਰ ਦੇ ਵਿੱਚ ਗਵਾਹੀ ਆ, ਇਸੇ ਤਰ੍ਹਾਂ ਉਹਨਾਂ ਨੇ ਵੀ ਬੜੀ ਗਰੀਬੀ ਵੇਖੀ ਆ, ਉਹਨਾਂ ਦਾ ਘਰ ਵੀ ਪਰਮੇਸ਼ਵਰ ਨੇ ਏਡਾ ਵਧੀਆ ਬਣਾ ਕੇ ਦਿੱਤਾ ਵਾ ਨਾ, ਸਾਰਾ ਕਵਰ ਕੀਤਾ ਵਾ ਤੇ ਉਹਨਾਂ ਦੇ ਘਰ ਵੀ ਪਰਮੇਸ਼ਵਰ ਨੇ ਐਡੇੜੀਆਂ ਵੱਡੀਆਂ ਚੀਜ਼ਾਂ ਦਿੱਤੀਆਂ। ਉਹਨਾਂ ਨੂੰ ਆਸ ਨਹੀਂ ਕਿਹਾ ਕਿ ਸਾਡੇ ਘਰ ਇਹ ਵੀ ਚੀਜ਼ ਹੋ ਸਕਦੀ ਆ, ਤੇ ਮੰਮੀ ਕਹਿੰਦੀ ਕਿ ਤੁਹਾਡੀਆਂ ਪ੍ਰਾਰਥਨਾ ਦੇ ਨਾਲ ਹੀ ਆ। ਮੈਂ ਪਰਮੇਸ਼ਵਰ ਦੇ ਨਾਲ ਆਪਣੇ ਨੇਮ ਬੱਤੋ ਉਹ ਜਿਹੜੇ ਪਹਿਲੋਂ ਕਰਦੇ ਸੀ ਔਰ ਚਰਚ ਆਉਣਾ ਸ਼ੁਰੂ ਕਰੋ, ਪ੍ਰਭੂ ਫਿਰ ਤੁਹਾਨੂੰ ਹੋਰ ਚੀਜ਼ਾਂ ਨਾਲ ਬਲੈਸ ਕਰੇਗਾ। ਇਹ ਕਿ ਧਰਤੀ ਦੀਆਂ ਚੀਜ਼ਾਂ ਵਾ, ਇਹ ਆਪਣਾ ਜੀਵਨ ਜਿਹੜਾ ਪਰਮੇਸ਼ਵਰ ਨੂੰ ਦਿਓ ਤੁਸੀਂ ਤੇ ਫਿਰ ਹੀ। ਮੈਂ ਇੱਕੋ ਗੱਲ ਆ ਨਹੀਂ ਕਿ ਚੀਜ਼ਾਂ ਦੇ ਪਿੱਛੇ ਨਾ ਭੱਜੋ, ਜਿਹੜੀ ਚੀਜ਼ ਦੇ ਪਿੱਛੇ ਭੱਜਣਾ ਪਰਮੇਸ਼ਵਰ ਨੂੰ ਆਪਣਾ ਜੀਵਨ ਦਿਓ ਤੇ ਫਿਰ ਹੀ ਪਰਮੇਸ਼ਵਰ ਤੁਹਾਨੂੰ ਹਰ ਇੱਕ ਚੀਜ਼ ਦੇ ਨਾਲ ਬਲੈਸ ਕਰੇਗਾ। ਇਹ ਵੀ ਬੜੀ ਗਰੀਬੀ ਵੇਖੀ ਆ, ਇਹ ਕਿ ਗਰੀਬੀ ਦੇ ਵਿੱਚੋਂ ਪਰਮੇਸ਼ਵਰ ਨੇ ਹੀ ਕੱਢਿਆ ਵਾ ਔਰ ਅੜੇ ਔਰ ਖੜੇ ਰਹੇ, ਅਸੀਂ ਕਿਸ ਵੱਲ ਨਹੀਂ ਤੱਕਿਆ ਤੇ ਨਾ ਅਸੀਂ ਇੱਧਰ ਉੱਧਰ ਕਿਤੇ ਗਏ ਹਾਂ। ਮੈਨੂੰ ਵੀ ਇੱਕ ਪਾਸਟਰ ਨੇ ਬੋਲਿਆ ਸੀ ਕਿ ਤੇਰੇ ਘਰ ਬੱਚਾ ਨਹੀਂ ਹੋਣਾ, ਤੇ ਫਿਰ ਉਹਨੇ ਮਤਲਬ ਸਾਡੀ ਹੈ ਆਪਣੇ 'ਚੋਂ ਹੀ ਆ, ਤੇ ਉਹਨੇ ਬੋਲਿਆ ਸੀ ਜਿੰਨ ਤੱਕ ਮੇਰੀ ਘਰ ਦੇ ਵਿੱਚ ਬੰਦਗੀ ਨਾ ਕਰਾਉਣਗੇ ਇਹਨਾਂ ਦੇ ਘਰ ਬੱਚਾ ਨਹੀਂ ਹੋਣਾ। ਮੈਨੂੰ ਵੀ ਪਰਮੇਸ਼ਵਰ ਨੇ ਵੱਡੇ ਦਾਸਾਂ ਦੀਆਂ ਪ੍ਰਾਰਥਨਾ ਦੇ ਨਾਲ ਬਲੈਸ ਕੀਤਾ ਸੀ। ਅਭਿਸ਼ੇਕ ਦਾ ਨਾਮ ਪਹਿਲਾਂ ਹੀ ਰੱਖਿਆ ਗਿਆ ਸੀ। ਕਿੰਨੇ ਸਾਲ ਪਹਿਲੇ ਰੱਖਿਆ ਸੀ? ਸਾਢੇ ਤਿੰਨ ਸਾਲ ਬਾਅਦ ਬੱਚਾ ਆਇਆ। ਉਹ ਤਾਂ ਬੱਚਾ ਨਹੀਂ ਸੁਣਦਾ, ਪਰ ਜਦੋਂ ਦਾਸਾਂ ਨੇ ਪ੍ਰੋਫੈਸੀ ਕੀਤੀ ਕਿੰਨੇ ਸਾਲ ਪਹਿਲੇ ਨਾਮ ਰੱਖਿਆ ਸੀ? 2 ਸਾਲ। ਕਿੰਨੇ ਲੋਕਾਂ ਨੇ ਸੁਣਿਆ? 1 ਸਾਲ ਪਹਿਲੇ। 1 ਸਾਲ ਪਹਿਲੇ ਪ੍ਰਭੂ ਦੇ ਦਾਸ ਨੇ ਬੋਲਿਆ ਉਹਦਾ ਨਾਮ ਅਭਿਸ਼ੇਕ ਹੋਏਗਾ। ਔਰ ਵੇਖੋ ਮੇਰੇ ਭੈਣ ਭਰਾਓ, ਜੋ ਬੋਲਿਆ ਜਾਂਦਾ ਰਾਈਟ ਆ। ਤੁਸੀਂ ਰਿਸ਼ਤੇ ਪ੍ਰਭੂ ਨਾਲ ਕਾਇਮ ਕਰੋ ਤੇ ਵੇਖੋ ਤੁਹਾਨੂੰ ਵੀ ਆਵਾਜ਼ ਆਏਗੀ, ਤੁਸੀਂ ਵੀ ਨਾਮ ਰੱਖੋਗੇ ਜਿਹਨੇ ਲੋਕ ਸੁਣਦੇ ਆ। ਜੇ ਤੁਸੀਂ ਕਹਿੰਦੇ ਨਾ ਵੀ ਚਰਚ ਅਟੈਂਡ ਕਰ ਲਿਆ, ਬੈਠ ਗਏ, ਥੋੜ੍ਹਾ ਬਹੁਤਾ ਚੱਲ ਲਿਆ, ਗਰਮੀ ਨੂੰ ਘਰ ਜਾਣਾ ਯਾਰ ਛੇਤੀ ਨਹੀਂ ਕਰਨ ਡਿਆ, ਛੇਤੀ ਨਹੀਂ, ਤੁਹਾਨੂੰ ਪਤਾ ਜਿੱਥੇ ਫਿਰ ਟਾਈਮ ਲੱਗਦਾ ਤੇ ਕੰਮ ਵੀ ਉੱਥੇ ਹੀ ਕੀ ਆ। ਜੇ ਨੱਕ ਤੋਂ ਲਾ ਕੇ ਗੱਲ ਨਾ ਲਾ ਦਾਂਗੇ ਤੇ ਫਿਰ ਕੁਛ ਵੀ ਹੋਣਾ ਕੀ ਆ? ਰਾਤ ਪੂਰੀ ਪੂਰੀ ਜਾ ਕੇ ਤਾਂ ਹੀ ਇੱਥੇ ਗੱਲਾਂ ਆਉਂਦੀਆਂ ਵਾ। ਹਾਂਜੀ ਹਾਂਜੀ, ਸ਼ੈਤਾਨ ਕੀ ਕਹਿੰਦਾ ਸੀ ਇਹ ਦੱਸ ਇਹਨਾਂ ਨੂੰ। ਸ਼ੈਤਾਨ ਕੀ ਕਹਿੰਦਾ ਸੀ ਵੀ ਮੈਂ ਤੇਰਾ ਅੱਗਾ ਨਹੀਂ ਵਧਣ ਦੇਣਾ, ਤੇਰਾ ਬੱਚਾ ਨਹੀਂ ਹੋਣਾ, ਤੂੰ ਜ਼ੋਰ ਲਾ ਲਾ। ਫਿਰ ਕੀ ਬੋਲਿਆ ਖੁਦਾ ਦੇ ਦਾਸ ਨੇ? ਇੱਕ ਜਦੋਂ ਸਾਡੇ ਘਰ ਇਹ ਕਿ ਸਾਡੇ ਘਰ ਟੀਵੀ ਬੜਾ ਚੱਲਦਾ ਹੁੰਦਾ ਸੀ ਪਹਿਲਾਂ, ਅਤੇ ਕੁੜੀਆਂ ਸਾਡੀਆਂ ਬਾਹਰ ਟੀਵੀ ਵੇਖਣੀਆਂ ਸੀ, ਡੈਡੀ ਅਤੇ ਮੰਮੀ ਬਾਹਰ ਬੈਠੇ ਸੀ ਅਤੇ ਮੈਂ ਵੀ ਬੈਠੀ ਹਾਂ ਲਾਗੇ। ਮੈਂ ਖਾਣਾ ਨਹੀਂ ਹਾਂ ਬਣਾਉਣਾ ਅਤੇ ਡੈਡੀ ਸਾਡੇ ਦੀ ਇਹ ਆਦਤ ਕਿ ਜਿਹੜੀ ਚੀਜ਼ ਹੁੰਦੀ ਉਹਨਾਂ ਫੜ ਕੇ ਵਜਾਉਣ ਡੈਮਣੀ ਅਤੇ ਭਜਨ ਬੋਲਣੇ, ਅਤੇ ਮੈਂ ਵੀ ਲੱਗ ਬੈਠੀ ਮੇਰਾ ਸਿਰ ਭਾਰਾ ਹੋਈ ਜਾਵੇ। ਮੈਂ ਕਿਹਾ ਡੈਡੀ ਮੇਰਾ ਸਿਰ ਬੜਾ ਭਾਰਾ ਹੋਣ ਡਿਆ ਵਾ, ਨਾ ਵਜਾਓ। ਡੈਡੀ ਕਹਿੰਦੇ ਚੱਲ ਅੱਜ ਲਾ ਲਾ ਘੜੀ ਫਿਰ ਰਾਤ। ਔਰ ਮੈਂ ਵੀ 2 ਦਿਨ ਘਰ ਦੇ ਵਿੱਚ ਬੜਾ ਖੇਡੀ ਹਾਂ, ਅਤੇ ਸ਼ੈਤਾਨ ਕਹਿੰਦਾ ਸੀ ਕਿ ਤੇਰਾ ਮਤਲਬ ਅੱਗਾ ਨਹੀਂ ਵਧਣ ਦੇਣਾ, ਅਤੇ ਪਰਮੇਸ਼ਵਰ ਨੇ ਉਸ ਬੰਧਨ ਤੋਂ ਬੜਾ ਵੱਡੇ ਨੂੰ ਤੋੜਿਆ ਸੀ। ਔਰ ਵੇਖੋ ਕਿੱਥੇ ਅਸੀਂ ਰੋਂਦੇ ਹੁੰਦੇ ਸੀ ਇੱਕ ਬੱਚੇ ਨੂੰ, ਪਰਮੇਸ਼ਵਰ ਨੇ ਚਲੋ ਸਾਨੂੰ 4 ਬੱਚੇ ਦਿੱਤੇ ਆ। ਖੁਦਾ ਦੀ ਦਾਸੀ ਦੇ ਹੱਥ 'ਚ ਮੈਂ ਇੱਕ ਵਧੀਆ ਲੱਗ ਰਿਹਾ ਕਿ ਤਾਰੀਫ ਕਰੋ, ਤਾਰੀਫ ਕਰੇ ਦਿਨ ਪ੍ਰਚਾਰ ਵੀ ਕਰੇਗੀ, ਪ੍ਰਚਾਰ ਵੀ ਕਰੇਗੀ, ਕਿਉਂਕਿ ਇਹਨੂੰ ਸ਼ੈਤਾਨ ਜਿਹੜਾ ਪਤਾ ਕਿ ਇਹਦੇ ਮਨ 'ਚ ਸ਼ੇਮ ਸ਼ੇਮ ਪਾਉਂਦਾ ਕਿ ਬੋਲੀ ਨਾ। ਇਹ ਜਦੋਂ ਮੇਰੇ ਨਾਲ ਜਾਂਦੀ ਪ੍ਰੋਫੈਸੀ ਕਰਦਾ, ਇਹ ਸੋਚਦੀ ਜੇ ਨਾ ਆਇਆ ਤਾਂ ਬੇਇੱਜ਼ਤੀ ਹੋਣੀ। ਮੈਂ ਕਿਹਾ ਇਹਦਾ ਤਾਂ ਮੂੰਹ ਪਹਿਲੇ ਕਾਲਾ, ਪ੍ਰਭੂ ਨੇ ਮੈਨੂੰ ਦੱਸ ਦਿੱਤਾ ਹੋ ਰਿਹਾ ਵਾ। ਸ਼ੈਤਾਨ ਕੁਛ ਵੀ ਬੋਲੇ, ਜੇ ਤੁਸੀਂ ਤੁਹਾਡਾ ਰਿਸ਼ਤਾ ਪ੍ਰਭੂ ਨਾਲ ਵਧੀਆ ਵਾ,
ਤੁਹਾਨੂੰ ਪਤਾ ਫਿਰ ਕੰਮ ਹੋ ਚੁੱਕਾ ਜਿੰਨੇ ਲੋਕ ਸੁਣਦੇ ਆ। ਮੈਂ ਕੰਮ ਨੂੰ ਲੈ ਕੇ ਕੰਮ ਨਹੀਂ ਕਰਦਾ, ਸਿਰਫ ਆਪਣਾ ਰਿਸ਼ਤਾ ਕਾਇਮ ਕਰੋ। ਕੰਮ ਪ੍ਰਭੂ ਨੇ ਕਰ ਦਿੱਤੇ ਜਿੰਨੇ ਲੋਕ ਸੁਣਦੇ ਆ, ਕੰਮ ਹੋ ਚੁੱਕੇ ਆ, ਤੁਹਾਡੇ ਵੀ ਹੋ ਚੁੱਕੇ ਆ, ਗਵਾਂਢੀਆਂ ਦੇ ਵੀ ਹੋ ਚੁੱਕੇ ਆ। ਆਮੀਨ ਬੋਲੋ ਜ਼ੋਰ ਦੀ। ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਸਭ ਤੋਂ ਜ਼ਿਆਦਾ ਹੱਸਿਆ ਕਰੋ, ਚਿਹਰੇ 'ਤੇ ਗੁਲਾਬ ਵਾਂਗੂ ਗੁਲਾਬ ਜਿੱਦਾਂ ਖੇਡਦਾ ਨਾ ਇੱਦਾਂ ਰੱਖਿਆ ਕਰੋ। ਟੈਨਸ਼ਨ ਨਾ ਲਿਆ ਕਰੋ, ਟੈਨਸ਼ਨ ਦੇ ਅੰਦਰ ਪਰ ਲੈਣੀ ਨਹੀਂ ਆ, ਠੀਕ ਹੈ। ਸਭ ਤਾਰੀਫ ਕਰਾਂਗੇ ਜ਼ੋਰ ਦੇ ਨਾਲ, ਸਭ ਵਚਨਾਂ ਵਿੱਚ ਚੱਲਾਂਗੇ, ਸਭ ਵਚਨਾਂ ਦੇ ਵਿੱਚ ਚੱਲਾਂਗੇ।